हाँ जी, स्वागत है जी आप सब का पंजाबी अमीची चैनल के उत्ते लैके हाजिर हाँ जी। अज की नवी ताज़ी अपडेट शुरू करते हैं। अज दिन कुछ खास खबर वीडियो एंड तक पूरी जरूर सुनियो ताकि तो अज्ञा सारी इनफॉर्मेशन पता लग जाए। चलते हैं जी 17 दिसंबर दवी ताज़ी अपडेट्स के वाल। अज्ज की अपनी पहली खबर आ रही है कि अज इटली के जोड़े कुछ पॉपूलर सिंगर है इतने के, इन्हों का नाम हैगा फेदेज। तो ये काफ़ी मशहूर सिंगर रैपर कहा जा सकते इन्हों आप। रैपर जी इन्हों वाइफ है जी कियारा फिररानी, वो भी एक इनफ्लुएंसर कह सकते हैं आपां, काफ़ी मशहूर है। तो जिहड़े जॉर्जिया मेलोनी जिहड़े इटली दे इस वक्त प्रीमियर आ, इन्हां वल्लों एक बयान दिता गया आ जिहड़े कि कियारा फिररानी इन्हां दी जिहड़ी वाइफ है फेदेज दी, उन्हां उत्ते टिप्पणी की है। तो जिस दे चलदिआं आपस दे विच कुछ इन्हां दे विच बहसबाजी चल रही है इस वक्त ऑनलाइन। तो अज इस सिंगर वल्लों भी रिप्लाई किया गया जॉर्जिया मेलोनी उन्हां वल्लों। तो फेदेज का कहना है जी वी जिहड़े मेरे वाइफ आ उन्हां नूं हक आ अपने आप नूं डिफेंड करन दा, तो वो अपने आप नूं डिफेंड करनगे क्योंकि इन्हां दी जिहड़ी वाइफ है जी उन्हां दे उत्ते इस वक्त जुर्माना पाया गया आ काफ़ी तकड़ा, 10 लाख यूरो का जुर्माना होया इन्हां नूं। ते इन्हां ने कोई ऐसी ऑनलाइन सोशल मीडिया उत्ते ही कोई ऐसी इन्हां दे कोल गलती हुई है जिहदे करके सरकार वल्लों यह जुर्माना वगैरह इन्हां ते कीता गया, तो काफ़ी ज़्यादा प्रॉब्लम इन्हां दी जिहड़ी आ आपस दे विच उलझ गई आ, जिस दे चलदिआं हुण काफ़ी ज़्यादा बहसबाजी चल रही आ आपस दे विच ऑनलाइन सोशल मीडिया उत्ते, ट्वीट हो रहे आ एक दूजे के खिलाफ, तो काफ़ी ज़्यादा रौला इन्हों का चल रहा इस वक्त सरकार के नाल। इस तो बाद अगली खबर आ गई है जी, एक जाकारिया नाम का लड़का, जाकारिया ताकुई नाम का लड़का, इसने की किया है जी, इसने अपनी जी अलमारी होंगी है जी इन्हों की एक्स फिदन साता से यानी कि एक्स गर्लफ्रेंड से उन्होंने घर गया, तो उन्होंने जी अलमारी होंगी वो लुक गया जाके, तो जिस वक्त तो लड़की अपने कमरे के आँदी है तो ये अलमारी चो निकल के उन्होंने मार दिता है। तो यह घटना कुछ टाइम पहला वापरी है, तो हूँ वो जो परिवार वाले है तो काफ़ी दबाव बनाया जा रहा भी इस दे उत्ते जल्दी कार्रवाई की जाए इस केस के उत्ते, तो जल्द जल्द इस सज़ा दी जाए। इस तो अगे खबर आ रही हैगी जी जी लड़ाई लगी हुई है इस वक्त यूक्रेन के रशिया के, हूँ इस 2 साल तकरीबन हो जाने हैं, तो लड़ाई हाले तक कोई एंड नहीं होया। ये सीधी सीधी जित जी है वो रशिया की है क्योंकि यूक्रेन बहुत पिछे चले गया है, तो नैटो ने भी कोई ज़्यादा हैल्प की नहीं यूक्रेन की, होर कोई भी कंट्री लड़ाई के यूरोपियन नहीं एंटर हुई। अज पुतिन का बयान आया है, पुतिन वालों जो सवाल किए गए भी तुसी नैटो उत्ते हमला करेगा रशिया या नहीं करेगा, क्योंकि नैटो एक ग्रुप है जिदा कि इटली भी एक नैटो का हिस्सा है, जेकर यूक्रेन सॉरी जेकर रशिया इटली उत्ते हमला करता है तो क्योंकि नैटो दे विच आ इटली इस ग्रुप के, तो होर जिन्या भी कंट्रीज़ है इस ग्रुप के उन्होंने सारिया कंट्रिया वालों यही मनिया जाएगा भी ये इटली उत्ते हमला नहीं, ये साढ़े ग्रुप के उत्ते हमला आ, जिस दे चलदिआं इटली की सपोर्ट वास्ते USA भी आएगा, UK भी आएगा, फ्रांस भी आएगा, यूरोपियन दी होर कंट्रीज़ भी आउणगी, ऑस्ट्रेलिया होर भी जिन्नी कंट्रीज़ हैगियां नैटो ग्रुप दे विच सारियां आउणगियां। इसे चलदिआं जदों उन्हां नूं सवाल किया गया पुतिन नूं भी तुसीं नैटो उत्ते हमला करन दे सोच रहे हैं जां नहीं सोच रहे, तो उन्होंने सीधा बयान दिता, वो कह रहे भी इह सारा कुछ जिहड़ा USA दा ही काम है, USA ही जिहड़े बाइडन ने जॉय बाइडन वो अपने वल्लों फेक न्यूज़ फैला रहे हैं भी असी नैटो उत्ते हमला कर रहे हैं, असी कोई भी नैटो उत्ते हमला नहीं करना चाहते, असी अपने जिहड़े रिश्ते इन्हां दे नाल सुधारने चाह रहे हैं ताकि असी अगे आने वाले समय के इकट्ठे होकर काम किया जाए ना कि लड़ाई की जाए। इस तो अलावा रशिया ने यूक्रेन उत्ते भी बयान दिता, वो कह रहे भी यूक्रेन के उदों ही शांति होनी है जदों असी अपने जो टारगेट है साढ़े उन्होंने असी कंप्लीट कर लवेंगे, ये हुण किहड़े टारगेट आ रशिया दे बारे तो कोई पता नहीं लगा। ये अज कर इस करके गल हो रही है भी यूक्रेन रशिया हमला कर जा रहा है नैटो के उत्ते क्योंकि एक रोमानिया कंट्री लगती है जी, रोमानिया के उत्थे का जड़ा इलाका लगता है उसके विच एक रशिया का ड्रोन डिगया आके, तो हुण उत्थे दे जिहड़े एंबैसडर उन्हां दा बयान है वह कह रहे भी ये इस वक्त नैटो उत्ते कोई हमला नहीं किया है, सिर्फ यह अचानक कुछ हादसा होया जिहदे करके रोमानिया के रशिया का ड्रोन डिगया आके, सो होर इहदे विच कोई भी डरन वाली गल नहीं गी। इस तो अगे चलते हैं जी अगली खबर के बाद, अगली खबर आ रही हैगी है अज एक फिर हादसा वापरिया समुद्र के, समुद्र के लगातार हादसे वापरते हैं, लोग डोंकी ला के आते हैं तो डंकी ला के जो लोग आते हैं तो उन्होंने जान चली जाती है जिड़ी कि समुद्र राही डंकी लगती है। अज एक शिप आ रही थी एक छोटा जी किश्ती कह सकते हैं आप आ रही थी उधरों, तो ये तकरीबन 86 लोग सवार से, जो ये पानी में गई है क्योंकि ये जिहड़ियां शिप हुंदी है जी इहदे बंदे ज़्यादा लोड किए हुंदे ने किश्तियां दे विच, ते किश्तियां छोटियां हुंदियां ते समुंदर विच अक्सर ही उलट जांदियां आ, ते इन्हां 86 बंदियां दे विचों अज 61 लोग उन्हां दी जान चली गई आ, मौत हो गई उन्हां दी। दस्सिया जा रहा जी जिस वक्त पानी विच जा रही सीगी ते अचानक पुट्ठी हो जांदी आ,
ਕਾਰਨ ਇਹ ਦੱਸਿਆ ਜਾ ਰਿਹਾ ਸੀਗਾ ਵੀ ਜਦੋਂ ਸਮੁੰਦਰ ਦੇ ਵਿੱਚ ਉਹ ਐਂਟਰੀ ਉਹਨਾਂ ਨੇ ਕੀਤੀ ਹੈ, ਵੱਡਾ ਪਾਣੀ ਇੱਥੇ ਜ਼ਿਆਦਾ ਸ਼ੁਰੂ ਹੋ ਗਿਆ, ਉੱਥੇ ਲਹਿਰਾਂ ਜਿਹੜੀਆਂ ਸੀਗੀਆਂ, ਲਹਿਰਾਂ ਦੀ ਹਾਈਟ 2.5 meter ਦੀ ਸੀਗੀ, 2.5 meter ਉੱਚੀਆਂ ਲਹਿਰਾਂ ਜਿਸ ਵਕਤ ਆ ਕੇ ਵੱਜ ਰਹੀਆਂ ਸੀ ਕਿਸ਼ਤੀ ਦੇ ਵਿੱਚ, ਅਤੇ ਉਹ ਇੰਨਾ ਸਾਂਭਿਆ ਨਹੀਂ ਗਿਆ ਉਹਦੇ ਕੋਲ, ਵਿੱਚ 86 ਬੰਦੇ ਸਵਾਰ ਸੀਗਾ, ਅਤੇ ਜਿਹਦੇ ਕਰਕੇ ਭਾਰ ਦਾ ਬੈਲੈਂਸ ਨਹੀਂ ਬਣਿਆ ਅਤੇ ਇਹ ਕਿਸ਼ਤੀ ਡੁੱਬ ਗਈ। 86 ਲੋਕਾਂ ਦੇ ਵਿੱਚੋਂ ਸਿਰਫ 25 ਬੰਦੇ ਹੀ ਬਚੇ ਆ। ਅਤੇ ਕੁੱਲ ਮਿਲਾ ਕੇ ਜੀ ਇਸ ਸਾਲ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਮੁੰਦਰ ਦੇ ਰਾਹੀਂ 2250 ਬੰਦਿਆਂ ਨੇ ਆਪਣੀ ਜਾਨ ਗੁਆ ਚੁੱਕਾ ਆ, ਜਿਨ੍ਹਾਂ ਨੇ ਯੂਰਪ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਆ। ਇਹੀ ਤੁਹਾਨੂੰ ਕੱਲ੍ਹ ਖਬਰ ਦੱਸ ਕੇ ਰਹੇ ਸੀ ਵੀ ਰਿਸ਼ੀ ਸੁਨਕ ਜਿਹੜੇ ਕਿ UK ਦੇ ਆ ਅਤੇ ਜੋਰਜੀਆ ਮੇਲੋਨੀ, ਇਸ ਕਰਕੇ ਇਸ ਚੀਜ਼ ਨੂੰ ਰੋਕ ਰਹੇ ਆ ਵੀ ਲੋਕਾਂ ਦੀ ਜਾਨ ਵੀ ਜਾ ਰਹੀ ਇਹਦੇ ਵਿੱਚ ਕਾਫੀ ਜ਼ਿਆਦਾ। ਸੋ 2250 ਬੰਦਾ ਆਪਣੀ ਜਾਨ ਗੁਆ ਚੁੱਕਾ ਇਸ ਸਾਲ ਪਾਣੀ ਵਿੱਚ ਡੁੱਬਣ ਦੇ ਕਾਰਨ, ਜਿਹੜੇ ਆਪਣੇ ਘਰੋਂ ਇਹ ਸੋਚ ਕੇ ਇਸ ਉਮੀਦ ਲੈ ਕੇ ਚੱਲੇ ਸੀਗੇ ਵੀ ਅਸੀਂ ਯੂਰਪ ਵਿੱਚ ਜਾਵਾਂਗੇ ਅਤੇ ਉੱਥੇ ਜਾ ਕੇ ਕੋਈ ਕਮਾਈ ਕਰਾਂਗੇ ਅਤੇ ਆਪਣੀ ਫੈਮਿਲੀ ਨੂੰ ਸੈੱਟ ਕਰਾਂਗੇ, ਜਿਹੜੇ ਕਿ ਇੱਥੇ ਕਦੀ ਪਹੁੰਚ ਹੀ ਨਹੀਂ ਸਕੇ। ਅਤੇ ਇਸ ਚੀਜ਼ ਨੂੰ ਸੀਰੀਅਸ ਲੈਣ ਦੀ ਲੋੜ ਹੈ, ਸਰਕਾਰਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ, ਨਹੀਂ ਤਾਂ ਲਗਾਤਾਰ ਇੱਦਾਂ ਹੀ ਲੋਕ ਆਈ ਜਾਣਗੇ ਅਤੇ ਇੱਦਾਂ ਹੀ ਵਿੱਚ ਕਈਆਂ ਲੋਕਾਂ ਦੀ ਜਾਨ ਜਾਈ ਜਾ ਰਹੀ ਆ। ਇਸ ਤੋਂ ਅੱਗੇ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ IT ਅਲਰਟ ਦੀ, ਜਿਹੜੀ ਇੱਥੇ ਦੀ ਪ੍ਰੋਤਿਸ ਉਹਨੇ ਚਵੀਲੇ ਹੈ, ਇਹਨਾਂ ਵੱਲੋਂ ਇੱਕ ਨਵਾਂ ਟੈਸਟ ਕੀਤਾ ਜਾਣਾ ਹੈ ਜੀ IT ਅਲਰਟ ਦਾ। ਪਿਛਲੇ ਕੁਝ ਮਹੀਨੇ ਪਹਿਲਾਂ ਤੁਹਾਨੂੰ ਅਸੀਂ ਖਬਰ ਦੱਸੀ ਸੀਗੀ ਤੁਹਾਡੇ ਫੋਨ ਦੇ ਉੱਤੇ ਇੱਕ ਮੈਸੇਜ ਆਉਣਾ ਜਿਹੜੀ ਕਿ IT ਅਲਰਟ ਵੱਲੋਂ ਆਵੇਗਾ, ਅਤੇ ਉਹ ਫੋਨ ਸਾਰਿਆਂ ਦੇ ਬਚਿਆ ਉਸ ਵਕਤ। ਜਿਹੜੇ ਪਿਛਲੇ ਟੈਸਟ ਹੁਣ ਹੋਏ ਉਹਦੇ ਵਿੱਚ ਕੁਝ ਪ੍ਰੋਬਲਮਸ ਆਈਆਂ, ਉਹਦੇ ਵਿੱਚ ਪ੍ਰੋਬਲਮਸ ਇੱਕ ਇਹ ਸੀਗੀ ਵੀ ਜਿੱਦਾਂ ਲੋਮਬਾਰਦੀਆ ਵਿੱਚ ਟੈਸਟ ਚੱਲ ਰਿਹਾ ਹੈ ਅਤੇ ਵਿਨੇ ਤੋਂ ਵਿੱਚ ਵੀ ਕਈਆਂ ਲੋਕਾਂ ਨੂੰ ਫੋਨ 'ਤੇ ਮੈਸੇਜ ਚਲੇ ਗਿਆ, ਅਤੇ ਇਸ ਤੋਂ ਇਲਾਵਾ ਕਈਆਂ ਨੂੰ ਇੱਕ ਵਾਰੀ ਫੋਨ ਦੇ ਉੱਤੇ ਵਾਰ ਵਾਰ ਮੈਸੇਜ ਆਇਆ, ਸੋ ਕਈਆਂ ਲੋਕਾਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪਈ ਆ। ਹੁਣ ਇੱਕ ਨਵਾਂ ਟੈਸਟ ਜਿਹੜਾ ਹੋਰ ਹੋ ਰਿਹਾ ਹੈ ਜਿਹੜਾ ਕਿ ਜ਼ਿਆਦਾ ਸਟਰੋਂਗ ਹੈ ਇਹ ਵਾਲਾ ਟੈਸਟ। ਇਹ ਜਿਹੜਾ ਹੁਣ ਨਵਾਂ ਟੈਸਟ ਹੋਣ ਜਾ ਰਿਹਾ ਜੀ, ਇਹਦੇ ਵਿੱਚ ਦੋ ਆਪਸ਼ਨ ਚੂਜ਼ ਕੀਤੀਆਂ ਗਈਆਂ। ਪਹਿਲੀ ਆਪਸ਼ਨ ਇਹ ਹੈ ਵੀ ਜੇਕਰ ਬਾਈ ਦਾ ਵੇ ਕੋਈ ਡੈਮ ਟੁੱਟ ਜਾਵੇ, ਵੱਡਾ ਡੈਮ ਜਿਹੜਾ ਆ ਉਹ ਟੁੱਟ ਜਾਵੇ, ਅਤੇ ਦੂਜੇ ਨੰਬਰ 'ਤੇ ਜੇਕਰ ਕੋਈ ਇੰਡਸਟਰੀ ਦੇ ਵਿੱਚ ਕੋਈ ਐਸਾ ਹਾਦਸਾ ਹੋ ਜਾਵੇ, ਕੋਈ ਕੈਮੀਕਲ ਇੰਡਸਟਰੀ ਆ ਜਾਂ ਕੋਈ ਨਿਊਕਲੀਅਰ ਪਾਵਰ ਪਲਾਂਟ ਫਟ ਗਿਆ, ਇਹ ਦੋ ਆਪਸ਼ਨਾਂ ਜਿਹੜੀਆਂ ਚੁਣੀਆਂ ਗਈਆਂ। ਹੁਣ ਇਹ ਉਹਨਾਂ ਇਲਾਕਿਆਂ ਵਿੱਚ ਹੀ ਮੈਸੇਜ ਆਉਣਾ ਆ ਜਿਹਨਾਂ ਵਿੱਚ ਇਹ ਜਾਂ ਤਾਂ ਡੈਮ ਲਾਗੇ ਲੱਗਦੇ ਵੱਡੇ, ਜਾਂ ਫਿਰ ਕੋਈ ਇੰਡਸਟਰੀਜ਼ ਐਸੀਆਂ ਖਤਰਨਾਕ ਆ। ਹੁਣ ਵੱਡੇ ਡੈਮ ਕਿੱਥੇ ਕਿੱਥੇ ਆ ਜੀ? ਵੱਡੇ ਡੈਮ ਹੈਗੇ ਇੱਕ ਤਾਂ ਲੋਮਬਾਰਦੀਆ ਸਟੇਟ ਵਿੱਚ, ਦੂਜੇ ਨੰਬਰ 'ਤੇ ਇੱਕ ਸਰਦੇਨੀਆ ਵਿੱਚ ਆ ਵੱਡਾ ਡੈਮ, ਅਤੇ ਤੀਜੇ ਨੰਬਰ 'ਤੇ ਇੱਕ ਅਮੀਲੀਆ ਰੋਮੈਨੀਆ ਵਿੱਚ। ਅਤੇ ਇਹ ਦੂਜੇ ਨੰਬਰ 'ਤੇ ਜਿਹੜੀਆਂ ਵੱਡੀਆਂ ਇੰਡਸਟਰੀਜ਼ ਆ ਖਤਰਨਾਕ ਥੋੜ੍ਹੀਆਂ ਜਿਹੀਆਂ, ਉਹ ਇੱਕ ਪੂਲੀਆ ਵਿੱਚ ਆ, ਦੂਜੇ ਨੰਬਰ 'ਤੇ ਇੱਕ ਵੇਨੇਤੋ ਵਿੱਚ, ਮੋਂਟੇਕੀਓ ਮਾਜੋਰੇ ਦੇ ਵਿੱਚ, ਪ੍ਰੋਵਿੰਚੀਆ ਦੀ ਵਿਚੇਂਸਾ ਦੇ ਵਿੱਚ ਲੱਗਦਾ ਇਹ ਇਲਾਕਾ। ਇਹਨਾਂ ਇਲਾਕਿਆਂ ਦੇ ਵਿੱਚ ਹੁਣ ਜਿਹੜੀ ਆਉਣ ਵਾਲਾ ਟੈਸਟ ਆ ਉਹ ਕੀਤਾ ਜਾਣਾ, ਜਿਹੜਾ ਫੈਕਟਰੀਜ਼ ਵਾਲਾ ਟੈਸਟ ਆ ਜੀ ਪੂਲੀਆ ਵਿੱਚ ਅਤੇ ਦੂਜੀ ਸਟੇਟ ਦੇ ਵਿੱਚ, ਇਹ ਕੀਤਾ ਜਾਣਾ ਹੈਗਾ ਆ 19 ਦਸੰਬਰ ਨੂੰ, ਅਤੇ ਬਾਕੀ ਜਿਹੜੀਆਂ ਪਹਿਲੀਆਂ ਤੁਹਾਨੂੰ 10 states ਦੱਸ ਕੇ ਹਟੇ ਆ ਉਹਨਾਂ ਦਾ ਟੈਸਟ ਕੀਤਾ ਜਾਣਾ 20 ਦਸੰਬਰ ਨੂੰ, ਟਾਈਮਿੰਗ 12 ਵਜੇ ਆ ਦੁਪਹਿਰ ਦੇ। ਇਹ ਕੁਝ ਕਾਨੂੰਨ ਆ ਜਿਹੜੇ ਲੱਗਦੇ ਆ ਉਹਨਾਂ ਵਿੱਚ ਹੀ ਮੈਸੇਜ ਸਰਕਾਰ ਨੇ ਭੇਜਣਾ ਆ। ਸੋ ਜੇਕਰ ਬਾਏ ਦਾ ਵੇ ਤੁਹਾਨੂੰ ਮੈਸੇਜ ਆ ਰਿਹਾ ਆ ਅਤੇ ਕੋਈ ਡਰਨ ਵਾਲੀ ਲੋੜ ਨਹੀਂ ਹੈਗੀ ਇਹਦੇ ਵਿੱਚ, ਕਿਉਂਕਿ ਇਹ ਸਰਕਾਰ ਵੱਲੋਂ ਟੈਸਟ ਕੀਤਾ ਜਾਣਾ ਹੈ, ਕਿਸੇ ਘਬਰਾਉਣ ਦੀ ਲੋੜ ਨਹੀਂ ਹੈਗੀ ਜੇਕਰ ਤੁਹਾਨੂੰ ਮੈਸੇਜ ਇਹ ਆ ਵੀ ਜਾਵੇ ਅਚਾਨਕ, ਕਿਉਂਕਿ ਹੋ ਸਕਦਾ ਕਿਸੇ ਵੇਲੇ ਕੋਈ ਗਲਤੀ ਨਾ ਮੈਸੇਜ ਇੱਧਰ ਉੱਧਰ ਵੀ ਜਾ ਸਕਦਾ ਆ, ਕਿਉਂਕਿ ਹਲੇ ਇਹਦੀ ਚੈਕਿੰਗ ਚੱਲ ਰਹੀ ਹੈ ਇਸ ਨਵੇਂ ਮੈਥਡ ਦੀ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਇਜ਼ਰਾਈਲ ਤੋਂ। ਇਜ਼ਰਾਈਲ ਦੇ ਵਿੱਚ ਲਗਾਤਾਰ ਲੜਾਈ ਜਾ ਰਹੀ ਹੈ, ਗਾਜ਼ਾ ਦੇ ਵਿੱਚ ਲਗਾਤਾਰ ਲੜਾਈ ਜਾ ਰਹੀ ਹੈ। ਹੁਣ ਲੜਾਈ ਹਲੇ ਤੱਕ ਵੀ ਖਤਮ ਨਹੀਂ ਹੋ ਰਹੀ ਇਹਨਾਂ ਦੀ, ਅਤੇ ਅੱਜ ਫਾਈਨਲੀ ਜਰਮਨੀ ਵੱਲੋਂ ਅਤੇ UK ਵੱਲੋਂ ਇੱਕ ਬਿਆਨ ਆਇਆ, ਉਹਨਾਂ ਨੇ ਇਸ ਚੀਜ਼ ਦੀ ਮੰਗ ਕੀਤੀ ਇਜ਼ਰਾਈਲ ਦੇ ਕੋਲੋਂ ਵੀ ਹੁਣ ਲੜਾਈ ਨੂੰ ਖਤਮ ਕਰ ਦਿੱਤੀ ਜਾਵੇ, ਬਹੁਤ ਲੋਕਾਂ ਦੀ ਜਾਨ ਚਲੀ ਗਈ ਹੈ ਅਤੇ ਹੁਣ ਲੜਾਈ ਅੱਗੇ ਚਲਾਉਣ ਦਾ ਫਾਇਦਾ ਨਹੀਂ ਗਾ, ਇਸ ਨੂੰ ਬੰਦ ਕਰ ਦਿੱਤਾ ਜਾਵੇ। ਪਰ ਇਜ਼ਰਾਈਲ ਦਾ ਬਿਆਨ ਹੈ, ਉਹ ਕਹਿ ਰਹੇ ਵੀ ਅਸੀਂ ਲੜਾਈ ਬੰਦ ਨਹੀਂ ਕਰਨੀ, ਅਸੀਂ ਇਹਨੂੰ ਕੰਟੀਨਿਊ ਕਰਨੀ ਜਦ ਤੱਕ ਸਾਰੇ ਹਮਸ ਦੇ ਬੰਦੇ ਖਤਮ ਨਹੀਂ ਹੁੰਦੇ। ਪਰ ਇਹਨਾਂ ਵਿੱਚ ਕਈ ਜਿਹੜੇ ਐਸੇ ਲੋਕ ਆ ਜਿਨ੍ਹਾਂ ਦੇ ਕੋਈ ਵੀ ਕਸੂਰ ਨਹੀਂ ਗਾ, ਜਿਹੜੇ ਉੱਥੇ ਦੇ ਆਮ ਲੋਕ ਆ ਉਹਨਾਂ ਦੀ ਵੀ ਜਾਨ ਜਾ ਰਹੀ, ਜਿਹੜੀ ਕਿ ਕਾਫੀ ਮਾੜੀ ਗੱਲ ਹੈ। ਇਸ ਤੋਂ ਬਾਅਦ ਜੀ ਅੱਜ ਅੱਗ ਇੱਕ ਤੋਰੇ ਮੈਲੀਸਾ ਪੈਂਦਾ ਹੈ, ਤੋਰੇ ਮੈਲੀਸਾ ਇੱਕ ਬਿਲਡਿੰਗ ਹੈ ਇੱਥੇ ਇਟਲੀ ਦੇ ਵਿੱਚ, ਅੱਜ ਉਹਨੂੰ ਢਾਹਤੀ ਗਈ ਹੈ ਬਿਲਡਿੰਗ। ਇਹਦੇ ਵਿੱਚ 400 ਕਿਲੋ ਐਕਸਪਲੋਜ਼ਨ ਜਿਹੜਾ ਸੀਗਾ ਭਰਿਆ ਗਿਆ ਅਤੇ ਉਸ ਨੂੰ ਐਕਸਪਲੋਜ਼ ਕੀਤਾ ਗਿਆ, ਅਤੇ ਜਿਸ ਤੋਂ ਬਾਅਦ ਸਾਰੀ ਬਿਲਡਿੰਗ ਸੀਗੀ ਉਸ ਨੂੰ ਖਤਮ ਕਰ ਦਿੱਤਾ ਗਿਆ। ਹੁਣ ਤੱਕ ਤਾਂ ਸਭ ਤੋਂ ਵੱਡਾ ਇਹ ਪਲਾਂਟ ਸੀ ਇਟਲੀ ਦੇ ਵਿੱਚ, ਜਿਹਦੇ ਵਿੱਚ 400 ਕਿਲੋ ਐਕਸਪਲੋਜ਼ ਵੀ ਭਰਿਆ ਗਿਆ ਬਿਲਡਿੰਗ ਵਿੱਚ, ਬਿਲਡਿੰਗ ਨੂੰ ਢਾਉਣ ਦੇ ਵਾਸਤੇ। ਇਸ ਤੋਂ ਬਾਅਦ ਜੀ ਅੱਜ ਬੈਰਗਮੋ ਦੇ ਵਿੱਚ ਇੱਕ ਹਾਦਸਾ ਵਾਪਰਿਆ, ਇੱਕ ਲੜਕੀ ਜਾ ਰਹੀ ਸੀ ਸੜਕ ਦੇ ਉੱਤੇ ਅਤੇ ਉੱਥੇ ਪਿੱਛੇ ਇੱਕ ਕਾਰ ਆ ਰਹੀ ਸੀਗੀ, ਅਤੇ ਕਾਰ ਅਚਾਨਕ ਆਊਟ ਆਫ ਕੰਟਰੋਲ ਹੋ ਜਾਂਦੀ ਅਤੇ ਲੜਕੀ ਵਿੱਚ ਲੱਗਦੀ ਜਾ ਕੇ, ਜਿਹਦੇ ਵਿੱਚ ਉੱਥੇ ਹੀ ਉਸ ਲੜਕੀ ਦੀ ਜਾਨ ਚਲੀ ਗਈ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਅਰਜਨਟੀਨਾ ਤੋਂ। ਅਰਜਨਟੀਨਾ ਦੇ ਵਿੱਚ ਇੱਕ ਬੜਾ ਹੀ ਖਤਰਨਾਕ ਤਰੀਕੇ ਦਾ ਤੂਫਾਨ ਆਇਆ, ਜਿਹਦੇ ਵਿੱਚ 13 ਲੋਕਾਂ ਦੀ ਜਾਨ ਚਲੀ ਗਈ। ਇਹ ਤੂਫਾਨ ਦੀ ਸਪੀਡ ਕਾਫੀ ਜ਼ਿਆਦਾ ਸੀ, ਜੋ ਜੋ ਇਹਦੇ ਇਲਾਕੇ ਦੇ ਵਿੱਚ ਆਉਂਦਾ ਗਿਆ ਉਸ ਨੂੰ ਇਹ ਢਾਈ ਗਿਆ, ਜਿਹਦੇ ਕਰਕੇ 13 ਲੋਕ ਉੱਥੇ ਮਰ ਗਏ ਇਸ ਕਰਕੇ। ਇਸ ਤੋਂ ਬਾਅਦ ਜੀ ਇਟਲੀ ਦੇ ਵਿੱਚ ਇੱਕ ਆਦਮੀ ਜਿਹੜਾ ਕਿ ਮਿਲਾਨ ਦੇ ਵਿੱਚ ਰਹਿੰਦਾ ਸੀਗਾ, ਇਹ ਮਿਲਾਨ ਤੋਂ ਆਪਣਾ ਘਰ ਬਾਰ ਸਾਰਾ ਕੁਝ ਛੱਡ ਕੇ
ਅਤੇ 1300 ਮੀਟਰ ਦੀ ਹਾਈਟ ਦੇ ਉੱਤੇ ਜਾ ਕੇ ਇਹਨੇ ਆਪਣੀ ਇੱਕ ਲਾਇਬ੍ਰੇਰੀ ਖੋਲ੍ਹੀ ਹੈ ਕਿਤਾਬਾਂ ਦੀ। ਅਤੇ ਇਹ ਲਾਇਬ੍ਰੇਰੀ ਹੁਣ ਇਟਲੀ ਦੀ ਸਭ ਤੋਂ ਉੱਚੀ ਲਾਇਬ੍ਰੇਰੀ ਆ 1300 ਮੀਟਰ ਦੀ ਹਾਈਟ ਦੇ ਉੱਤੇ, ਜਿਹਦੇ ਵਿੱਚ ਇਹਨਾਂ ਨੇ ਹੁਣ ਕਿਤਾਬਾਂ ਵਗੈਰਾ ਆਪਣੀਆਂ ਰੱਖੀਆਂ ਅਤੇ ਉੱਥੇ ਹੀ ਰਹਿਣ ਲੱਗ ਗਏ ਆ ਇਹ ਜਾ ਕੇ ਮਿਲਾਨ ਨੂੰ ਛੱਡ ਕੇ। ਅਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਵੀ ਕੀ ਪ੍ਰੋਬਲਮ ਹੋਈ ਤੁਸੀਂ ਛੱਡ ਕੇ ਕਿਉਂ ਗਏ ਆ, ਕਿਉਂਕਿ ਇਹ ਪਿਛਲੇ ਕਈ ਸਾਲਾਂ ਤੋਂ ਮਿਲਾਨ ਦੇ ਵਿੱਚ ਰਹਿ ਰਹੇ ਸੀਗੇ, ਅਤੇ ਇਹਨਾਂ ਦੇ ਕੁਝ ਬਿਆਨ ਦੱਸੇ, ਉਹ ਕਹਿ ਰਹੇ ਸੀਗੇ ਵੀ ਹੁਣ ਉਹ ਜਿਹੜਾ ਇਲਾਕਾ ਆ ਸਾਨੂੰ ਪਸੰਦ ਨਹੀਂ ਹੈਗਾ, ਜਿਹਦੇ ਚੱਲਦਿਆਂ ਉਹ ਕਹਿ ਰਹੇ ਸੀਗੇ ਵੀ ਹੁਣ ਇਹ ਸਾਡੇ ਵਾਸਤੇ ਇਲਾਕਾ ਨਹੀਂ ਰਿਹਾ, ਤੋ ਅਸੀਂ ਆਪਣਾ ਇੱਥੋਂ ਘਰ ਬਾਰ ਛੱਡ ਕੇ ਇੱਥੇ ਟ੍ਰਾਂਸਫਰ ਹੋ ਗਏ। ਇਹਨਾਂ ਨੇ ਆਪਣੇ ਬੱਚਿਆਂ ਦੇ ਨਾਲ ਗੱਲ ਕੀਤੀ ਅਤੇ ਆਪਣੇ ਘਰ ਉੱਥੋਂ ਵੇਚ ਦਿੱਤਾ, ਕਿਉਂਕਿ ਵੈਸੇ ਵੀ ਇਸ ਵਕਤ ਮਿਲਾਨ ਇੱਕ ਐਸਾ ਇਲਾਕਾ ਇਟਲੀ ਦਾ ਜਿਹਦੇ ਵਿੱਚ ਰੇਟ ਹਰ ਚੀਜ਼ ਦਾ ਤੁਹਾਨੂੰ ਬਹੁਤ ਜ਼ਿਆਦਾ ਪੈ ਰਿਹਾ ਆ, ਹਰ ਚੀਜ਼ ਦੀ ਮਹਿੰਗਾਈ ਜਿਹੜੀ ਇੱਥੇ ਤੁਹਾਨੂੰ ਜ਼ਿਆਦਾ ਪੈ ਰਹੀ। ਤੁਸੀਂ ਕਰ ਲੈਣਾ, ਘਰ ਦੇ ਰੇਟ ਤੁਹਾਨੂੰ ਕਾਫੀ ਪੈ ਰਹੇ, ਤੁਸੀਂ ਆਪਣਾ ਕਰ ਲੈਣਾ, ਤੁਹਾਨੂੰ ਲੋਨ ਨਹੀਂ ਪਾਸ ਹੋਣਾ ਇੱਥੇ ਜਲਦੀ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਇੱਥੇ ਫੇਸ ਕਰਨੀਆਂ ਪੈ ਰਹੀਆਂ ਲੋਕਾਂ ਨੂੰ। ਹੁਣ ਦੂਜੇ ਨੰਬਰ 'ਤੇ ਇੱਕ ਇਟਲੀ ਵਿੱਚ ਇਹ ਵੀ ਹੈਗਾ ਜੀ, ਜਿਹੜੇ ਤੁਸੀਂ ਜੇਕਰ ਨੌਰਥ ਇਟਲੀ ਵਿੱਚ ਆ ਤਾਂ ਨੌਰਥ ਇਟਲੀ ਦੇ ਵਿੱਚ ਤੁਹਾਨੂੰ ਟੈਕਸ ਬਹੁਤ ਜ਼ਿਆਦਾ ਪੈ ਰਹੇ ਆ, ਹਰ ਚੀਜ਼ ਦਾ ਟੈਕਸ ਜ਼ਿਆਦਾ ਲੱਗਦਾ। ਜੇਕਰ ਸਾਊਥ ਇਟਲੀ ਵਿੱਚ ਆ, ਸਾਊਥ ਇਟਲੀ ਵਿੱਚ ਤੁਹਾਨੂੰ ਟੈਕਸ ਘੱਟ ਪੈ ਰਹੇ ਆ, ਪਰ ਨੌਰਥ ਇਟਲੀ ਦੇ ਵਿੱਚ ਜ਼ਿਆਦਾ ਸਖਤਾਈ ਕਹਿ ਸਕਦੇ ਆਪਾਂ, ਅਤੇ ਸਰਕਾਰ ਵੱਲੋਂ ਟੈਕਸ ਜ਼ਿਆਦਾ ਲਏ ਜਾਂਦੇ ਲੋਕਾਂ ਦੇ ਕੋਲੋਂ। ਇਹ ਇੱਥੇ ਦੇ ਲੋਕ ਜਿਹੜੇ ਇਟਾਲੀਅਨ ਲੋਕ, ਇਹਨਾਂ ਨੂੰ ਤੁਸੀਂ ਖੁਦ ਪੁੱਛ ਕੇ ਦੇਖਿਓ ਵੀ ਨੌਰਥ ਅਤੇ ਸਾਊਥ ਵਿੱਚ ਫਰਕ ਕਿੰਨਾ ਕਿਆ, ਅਤੇ ਤੁਹਾਨੂੰ ਆਪ ਦੱਸਣਗੇ ਵੀ ਨੌਰਥ ਵਿੱਚ ਟੈਕਸ ਬਹੁਤ ਲੈ ਰਹੇ ਆ, ਜਦਕਿ ਸਾਊਥ ਵਿੱਚ ਟੈਕਸ ਹਾਲੇ ਘੱਟ ਲੈ ਰਹੀ ਸਰਕਾਰ, ਉਤਲੇ ਪਾਸੇ ਆਜ਼ਾਦੀ ਜ਼ਿਆਦਾ ਆ। ਬਾਕੀ ਇਸ ਤੋਂ ਇਲਾਵਾ ਜੀ ਕੁਝ ਵੀਰਾਂ ਦੇ ਕਮੈਂਟ ਸੀਗੇ ਸਿਟੀਜ਼ਨਸ਼ਿਪ ਨੂੰ ਲੈ ਕੇ, ਕਈ ਵੀਰਾਂ ਦੇ ਕਮੈਂਟ ਸੀਗੇ। ਸਿਟੀਜ਼ਨਸ਼ਿਪ ਦਾ ਟਾਈਮਿੰਗ ਵੀਰੋ ਹਾਲੇ ਤੱਕ ਸਰਕਾਰ ਨੇ ਨਹੀਂ ਬਦਲਿਆ ਹੈਗਾ, ਟਾਈਮਿੰਗ 2 ਸਾਲ ਦਾ ਚੱਲਦਾ ਪਿਆ। ਤੁਸੀਂ ਜੇਕਰ ਹੁਣ ਆਪਣੀ ਸਿਟੀਜ਼ਨਸ਼ਿਪ ਅਪਲਾਈ ਕਰੋਗੇ ਇਸ ਪੀਰੀਅਡ ਦੇ ਵਿੱਚ, ਜਾਂ ਫਿਰ ਅਗਲੇ ਸਾਲ ਵੀ ਅਪਲਾਈ ਕਰੋਗੇ, ਤਾਂ ਤੁਹਾਨੂੰ 2 ਸਾਲ ਦੇ ਪੀਰੀਅਡ ਦੇ ਵਿੱਚ ਸਿਟੀਜ਼ਨਸ਼ਿਪ ਇਟਲੀ ਸਰਕਾਰ ਵੱਲੋਂ ਦੇ ਦਿੱਤੀ ਜਾਣੀ ਆ, ਜੇਕਰ ਸਰਕਾਰ ਆਉਣ ਵਾਲੇ ਸਾਲ ਦੇ ਵਿੱਚ ਕੋਈ ਨਵਾਂ ਕਾਨੂੰਨ ਨਾ ਬਣਾ ਕੇ ਲੈ ਕੇ ਆਵੇ। ਪਰ ਨਹੀਂ ਲੱਗ ਰਿਹਾ ਵੀ ਸਰਕਾਰ ਕੋਈ ਨਵਾਂ ਕਾਨੂੰਨ ਲੈ ਕੇ ਆਵੇ, ਕਿਉਂਕਿ ਸਰਕਾਰ ਨੇ ਇਹਦੇ ਬਾਰੇ ਤਾਂ ਕੋਈ ਵੀ ਬਿਆਨ ਨਹੀਂ ਦਿੱਤਾ ਹੈਗਾ। ਸੋ ਹਾਲੇ ਫਿਲਹਾਲ ਇਹੀ ਹੈ ਵੀ ਸਰਕਾਰ ਜਿਹੜਾ 2 ਸਾਲ ਦਾ ਟਾਈਮ ਪੀਰੀਅਡ ਹੈ ਇਹੀ ਰੱਖੇਗੀ। ਬਾਕੀ ਇਸ ਤੋਂ ਇਲਾਵਾ ਇਮੀਗ੍ਰੇਸ਼ਨ ਬਾਰੇ ਵੀ ਕਈਆਂ ਵੀਰਾਂ ਦੇ ਕਮੈਂਟ ਆ ਰਹੇ ਆ ਲਗਾਤਾਰ, ਕਿਉਂਕਿ ਹੁਣ ਪੇਪਰ ਕਲਿੱਕ ਹੋ ਚੁੱਕੇ ਆ ਅਤੇ ਹੁਣ ਸਾਰੇ ਵੀਰ ਵੇਟ ਕਰ ਰਹੇ ਆ ਜੀ ਵੀ ਅਗਲੇ ਪੇਪਰ ਨਿਕਲਣੇ ਜਿਹੜੇ ਆ ਕਦੋਂ ਸਟਾਰਟ ਹੋਣਗੇ। ਇਸ ਮਹੀਨੇ ਵਿੱਚ ਹਾਲੇ ਪੇਪਰ ਦੀ ਕੋਈ ਅਪਡੇਟ ਨਹੀਂ ਆਉਣੀ, ਕਿਉਂਕਿ ਵੈਸੇ ਵੀ ਹਾਲੇ 31 ਦਸੰਬਰ ਤੱਕ ਤਾਂ ਟਾਈਮਿੰਗ ਹੈ ਜੇ ਕਿਸੇ ਨੇ ਪੇਪਰ ਆਪਣੇ ਭਰਨੇ ਆ ਅਤੇ ਕਲਿੱਕ ਕਰਾ ਸਕਦਾ ਆ। ਇਸ ਤੋਂ ਬਾਅਦ ਜਨਵਰੀ ਦੇ ਮਹੀਨੇ ਦੇ ਵਿੱਚ ਟਾਈਮ ਲੱਗ ਜਾਂਦਾ ਆ, ਜਨਵਰੀ ਦੇ ਐਂਡ ਤੱਕ ਤੁਹਾਨੂੰ ਹੋ ਸਕਦਾ ਪੇਪਰ ਨਿਕਲਣੇ ਦੀ ਅਪਡੇਟ ਨੂੰ ਲਿਓ ਉਸ 'ਤੇ ਨਿਕਲਣ ਦੀ ਅਪਡੇਟ ਆਉਣ ਲੱਗ ਜਾਵੇ। ਉਸ ਤੋਂ ਇਲਾਵਾ ਫਿਰ ਫਰਵਰੀ ਵਿੱਚ ਜਿਹੜੀ ਨਵੀਂ ਫਲੂਸੀ ਖੁੱਲ੍ਹਣੀ ਹੈ ਉਹਦੀ ਇਨਫੋਰਮੇਸ਼ਨ ਤੁਹਾਨੂੰ ਅਸੀਂ ਹੁਣ ਜਨਵਰੀ ਮਹੀਨੇ ਵਿੱਚ ਜਾ ਕੇ ਦੇਵਾਂਗੇ ਜਦੋਂ ਡੇਟਾਂ ਪੂਰੀਆਂ ਕਨਫਰਮ ਹੋ ਜਾਣਗੀਆਂ। ਸੋ ਹਾਲੇ ਟਾਈਮ ਪਿਆ ਉਹਦੇ ਵਿੱਚ, ਅਤੇ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਆਪਾਂ ਪੂਰੀ ਇਨਫੋਰਮੇਸ਼ਨ ਲਗਾਤਾਰ ਦਿੰਦੇ ਰਹਾਂਗੇ ਨਾਲ ਦੀ ਨਾਲ ਜਿੱਦਾਂ ਜਿੱਦਾਂ ਅਪਡੇਟ ਆਵੇਗੀ। ਇਸ ਤੋਂ ਇਲਾਵਾ ਜੇ ਕਿਸੇ ਸਿਸਟਰ ਦਾ ਸ਼ਾਇਦ ਕਮੈਂਟ ਸੀਗਾ, ਪੁੱਛ ਰਹੀ ਸੀ ਭਾਅ ਜੀ ਜੇਕਰ ਅਸੀਂ ਡੇਟ ਆਫ ਬਰਥ ਚੇਂਜ ਕਰਾਉਣੀ ਹੋਵੇ ਆਪਣੀ ਇਟਲੀ ਵਿੱਚ, ਕੋਈ ਇਹਦਾ ਇਲਾਜ ਹੈ ਜਾਂ ਨਹੀਂ। ਜੇਕਰ ਤੁਹਾਡੇ ਕੋਲ ਸਿਟੀਜ਼ਨਸ਼ਿਪ ਹੈ ਇਟਲੀ ਦੀ, ਫਿਰ ਤੁਸੀਂ ਆਪਣੇ ਕਮੂਨੇ ਵਿੱਚ ਜਾ ਕੇ ਇਸ ਚੀਜ਼ ਨੂੰ ਕੋਈ ਜੇਕਰ ਮਿਸਟੇਕ ਹੋਈ ਹੈ ਡੇਟ ਆਫ ਬਰਥ ਦੇ ਵਿੱਚ ਜਾਂ ਨਾਮ ਦੇ ਵਿੱਚ ਕੋਈ ਮਿਸਟੇਕ ਹੈ, ਤੁਸੀਂ ਜਿਹੜੇ ਉੱਥੇ ਦਾ ਆਫੀਸ ਅਨਾਗ੍ਰਾਫੀ ਹੁੰਦਾ ਆ ਉਹਦੇ ਵਿੱਚ ਜਾ ਕੇ ਆਪਣੀ ਜਿਹੜੀ ਜਿੰਨੀ ਵੀ ਦਾਤੀ ਅਨਾਗ੍ਰਾਫੀ 'ਚ ਹੀ ਹੁੰਦੀ ਹੈ ਤੁਹਾਡੀ, ਤੁਸੀਂ ਚੇਂਜ ਕਰਾ ਸਕਦੇ ਹਾਂ। ਤੁਹਾਡੇ ਕੋਲ ਸਿਟੀਜ਼ਨਸ਼ਿਪ ਇੱਥੇ ਦੀ ਹੋਣੀ ਜ਼ਰੂਰੀ ਆ ਇਟਾਲੀਅਨ, ਜੇ ਇੱਥੇ ਸਿਟੀਜ਼ਨਸ਼ਿਪ ਨਹੀਂ ਕੀ ਤਾਂ ਫਿਰ ਤੁਹਾਨੂੰ ਇੰਡੀਆ ਦੇ ਵਿੱਚੋਂ ਹੀ ਸਾਰਾ ਆਪਣਾ ਪ੍ਰੋਸੈਸ ਕਰਾਉਣਾ ਪੈਣਾ ਸੀ, ਉਹ ਲੰਬਾ ਕੰਮ ਹੈ। ਬਾਕੀ ਜਿਹੜਾ ਦਾਤਾ ਦੀ ਨਾਸ਼ੀ ਤਾਂ ਹੁੰਦਾ ਆ, ਤੁਸੀਂ ਡੇਟ ਆਫ ਬਰਥ ਦੀ ਗੱਲ ਕੀਤੀ ਆ, ਇਹ ਚੇਂਜ ਨਹੀਂ ਹੁੰਦਾ ਹੁੰਦਾ। ਇੱਕ ਵਾਰ ਤੁਸੀਂ ਜੇਕਰ ਅਪਡਾਤਾ ਦਾ ਨਾਸ਼ੀ ਤਾਂ ਜਿਹੜਾ ਤੁਹਾਡਾ ਹੈਗਾ ਰਹਿਣਾ ਉਹੀ ਹੈ। ਜੇਕਰ ਤੁਹਾਡੇ ਪੁਰਾਣੇ ਪਾਸਪੋਰਟ ਦੇ ਉੱਤੇ ਡੇਟ ਆਫ ਬਰਥ ਕੋਈ ਹੋਰ ਸੀਗਾ, ਨਵੇਂ ਦੇ ਉੱਤੇ ਭੁਲੇਖੇ ਦੇ ਨਾਲ ਕੁਛ ਚੀਜ਼ ਚੇਂਜ ਹੋਈ ਹੈ, ਗਲਤ ਲੱਗ ਗਈ ਹੈ, ਤਾਂ ਤੁਸੀਂ ਗਲਤੀ ਨੂੰ ਚੇਂਜ ਕਰਾ ਸਕਦੇ ਹਾਂ। ਜੇਕਰ ਕਿਸੇ ਦਾ ਜਨਮ 5 ਤਰੀਕ ਦਾ ਆ ਅਤੇ ਉਹ 5 ਤਰੀਕ ਦਾ ਹੀ ਮੰਨਿਆ ਜਾਣਾ ਹਮੇਸ਼ਾ, ਸੋ ਤੁਸੀਂ ਉਹਨੂੰ ਘਟਾ ਵਧਾ ਕੇ 4 ਜਾਂ 6 ਦਾ ਨਹੀਂ ਕਰ ਸਕਦੇ। ਹਾਂ ਜੇਕਰ ਕੋਈ ਮਿਸਟੇਕ ਹੈ, ਮਿਸਟੇਕ ਠੀਕ ਹੋ ਸਕਦੀ ਆ। ਬਾਕੀ ਕੋਈ ਹੋਰ ਕਮੈਂਟ ਹੋਵੇ ਸਾਨੂੰ ਜ਼ਰੂਰ ਪੁੱਛਿਓ ਕਰਕੇ। ਮਿਲਦੇ ਹਾਂ ਕੱਲ੍ਹ ਦੀਆਂ ਖਬਰਾਂ ਨਾਲ, ਆਪਣੇ ਦਾ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਧੰਨਵਾਦ ਜੀ।